ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਮੈਂ ਇਸ ਟਾਈਮ ਮੌਜੂਦ ਹਾਂ ਮੰਡੀ ਸਬਲ ਮੰਡੀ ਬਦਾਮੀ ਬਾਗ ਲਾਹੌਰ। ਠੀਕ ਹੈ, ਇਨਸ਼ਾਅੱਲਾ ਸਬਜ਼ੀਆਂ ਦੇ ਰੇਟ ਪੁੱਛਾਂਗੇ, ਰੇਟ ਪੁੱਛ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਹੈ, ਕਿਉਂਕਿ ਹੁਣ ਸਬਜ਼ੀਆਂ ਬਿਲਕੁਲ ਮਕੂਲ ਰੇਟ 'ਤੇ ਹਨ, ਸਹੀ ਰੇਟ ਹੈ, ਕੋਈ ਮਹਿੰਗੀਆਂ ਨਹੀਂ ਏਡੀਆਂ ਸਬਜ਼ੀਆਂ, ਅੱਛੇ ਰੇਟ ਹੈ। ਅਰਬੀ 800 850 ਹੈ ਜੀ। ਗੋਭੀ ਜਿਹੜੀ ਨੇ ਸਭ ਤੋਂ ਵਧੀਆ ਗੋਭੀ ਆਈ ਹੈ, ਰੇਟ ਵੀ ਪੁੱਛਣੇ। ਲਾਲਾ ਕੀ ਰੇਟ ਹੈ? ਹਾਂਜੀ 500 ਜੀ, 500। ਆਹ ਹਾ, ਲੋਕਾਂ ਨੂੰ ਐਸ਼ ਕਰਾ ਦਿਓ ਹੁਣ। ਹੈ ਜਿਹੜੇ 200 ਰੁਪਈਏ ਕਾਲੇ ਬਤਾਊ, ਇਹ 300 ਰੁਪਈਏ, ਜਿਹੜੇ ਲੰਬੇ ਬਤਾਊ 300 ਰੁਪਈਏ। ਗਾਜਰਾਂ ਦਾ ਰੇਟ ਪੁੱਛਣੇ ਲਾਲਾ, ਗਾਜਰਾਂ ਦਾ ਕੀ ਰੇਟ ਹੈ? ਗਾਜਰਾਂ 800 ਰੁਪਏ ਤੜੀ, 160 ਰੁਪਏ ਕਿਲੋ। ਲਾਲਾ ਕਾਲੇ ਕੀ ਰੇਟ ਪਾ ਰਹੇ? 200 ਰੁਪਏ। ਅਜੇ ਵੀ ਹੋਰ ਵੀ ਕਾਰਡ ਕਰਾਉਣਾ। ਅਜਿਹਾ ਮਟਰਾਂ ਦਾ ਕੀ ਰੇਟ ਹੈ? 1800। ਤੇਰੇ ਕੋਲ ਚੀਜ਼ ਤਾਂ ਚੰਗੀ ਹੁੰਦੀ ਨਾ, ਬਾ ਦਿਲ ਖੁਸ਼। ਸੁੱਕੀਆਂ ਪਈਆਂ ਕਿੰਨੇ ਪੈਣੀ? ਟੀਂਡੀਆਂ ਟੀਂਡੀਆਂ 800 ਰੁਪਏ, ਸ਼ਿਮਲਾ 800 ਰੁਪਈਏ ਤੇ 750 ਰੁਪਈਏ, ਇੰਡੀ 800 ਰੁਪਈਏ। ਬਸ ਆਹ ਕਰੇਲਾ ਥੋੜ੍ਹਾ ਹੀ ਮਹਿੰਗਾ, 500 ਰੁਪਏ ਤੜੀ, 100 ਰੁਪਏ ਕਿਲੋ ਕਰੇਲਾ ਸਿਰਫ ਥੋੜ੍ਹਾ ਹੀ ਮਹਿੰਗਾ। ਇਹ ਚਾਈਨਾ ਦੀ ਵਰਾਇਟੀ ਐਕਸਪ੍ਰੈਸ, ਇਹ ਪਾਰਸਲੀ ਹੈ। ਲਾਲਾ ਇਹਦਾ ਰੇਟ ਕੀ ਹੈ ਪਾਰਸਲੀ ਦਾ? ਅੱਛਾ, ਇਹ 400 ਰੁਪਏ ਕਿਲੋ ਹੈ ਜੀ, ਇਹ 2000 ਰੁਪਏ ਕਿਲੋ, 2000 ਰੁਪਏ ਕਿਲੋ ਸਰ, 2000 ਰੁਪਏ ਕਿਲੋ। ਲਾਹੌਰ ਸਾਡਾ ਵੀਰ ਹੈ, ਉਹਦੀ ਕਿਉਂ ਨਾ ਲਿਆਈਏ, ਜਿਹੜਾ ਇੱਕ ਬੰਦਾ ਸੌਦਾ ਵੇਚਦਾ। ਲਾਲਾ ਕਿਸ ਚੀਜ਼ ਵਾਸਤੇ ਇਸਤੇਮਾਲ ਹੁੰਦੀ ਇਹ ਪਾਰਸਲੀ ਤੇ? ਸਲਾਦ ਵਾਸਤੇ। ਇਹ ਹੈ ਤੇ ਇੱਕ ਦਣੀਆਂ ਨਮਾ ਚੀਜ਼, ਇਹਦਾ ਕੋਈ ਜ਼ਾਇਕਾ ਵੀ ਚੈੱਕ ਕੀਤਾ ਜੀ? ਸਹੀ ਜ਼ਾਇਕਾ ਹੁੰਦਾ? ਮਹਿੰਗੀ ਬੜੀ, 2000 ਨੂੰ ਕਿਲੋ ਹੈ ਯਾਰ। 2000 ਰੁਪਏ ਕਿਲੋ? ਹਾਂਜੀ, ਇਹ ਪਾਰਸਲੀ ਆ ਗਈ ਆ, ਪਾਰਸਲੀ ਇਹ ਬਰੋਗਰੀ ਹੈ, ਇਹ ਤਾਂ ਬਰੋਕਲੀ ਹੈ ਨਾ, ਇਹ ਤਾਂ ਬਰੋਕਲੀ ਹੈ ਨਾ, ਤੇ ਇਹ ਪਾਰਸਲੀ ਹੈ। ਲਾਲਾ ਟਮਾਟਰਾਂ ਦਾ ਕੀ ਰੇਟ ਹੈ? ਟਮਾਟਰ 80 ਰੁਪਏ ਕਿਲੋ, 400 ਤੜੀ। ਲਾਲਾ ਹਲਵਾ ਕੱਦੂ ਕੀ ਰੇਟ ਹੈ? 250। ਬੜੀ ਗੱਲ ਹੈ, ਬੜੀ ਗੱਲ ਹੈ ਬਈ, ਨਾਲ ਮਰਾਂਗੇ ਜੀ। ਆਈ ਬਾਬਾ ਬੜਾ ਪਰੇਸ਼ਾਨ ਬੈਠਾ, ਖੈਰ ਹੋਵੇ ਸਹੀ। ਅੱਜ ਮੋਟਾ ਹੀ ਹੈ, ਹੈ ਅੱਜ ਮੋਟਾ ਹੀ ਹੈ, ਅੱਜ ਮੋਟਾ ਹੈ, ਅੱਛਾ ਪੈਸੇ ਕਿੰਨਾ ਦੇ ਕੱਢ ਕੇ ਮੋਟਾ ਹੈ। ਬਾਬਾ ਵੇਖ ਲੈ ਤੇਰੇ ਨਾਲ ਕੀ ਕਹਿੰਦੇ ਨੇ, ਹੈ ਹਾਂ ਕੱਠੇ ਚਾਹ ਪੀ ਲਾਂਗੇ,
ਮਿਰਚਾਂ ਦਾ ਕੀ ਰੇਟ? 250 ਰੁਪਏ ਤੜੀ। ਯਾਰ ਸੌਦੇ ਬੜੇ ਥੱਲੇ ਆ ਗਏ ਨੇ, ਮੈਂ ਕਹਿੰਦਾ ਬੜੀ ਗੱਲ ਹੈ। 400 ਸਾਡੇ ਨਹੀਂ, ਚੰਗੀ ਜਿਹੜੀ 500 ਬਸ ਐਂਡ 500 ਹੈ, ਠੀਕ ਹੈ ਨਾ। ਘੀਏ ਦਾ ਵੀ ਪਤਾ ਕਰਾਂਗੇ, ਘੀਆ ਕੀ ਰੇਟ ਹੈ? ਅੱਜ ਉੱਚਾ ਹੋ ਗਿਆ ਲਾਲਾ, 250 ਤਾਂ ਆਮ ਵਿਕਦਾ ਪਿਆ ਨਾ। ਅੱਛਾ, ਜਿਹੜਾ ਅੱਛੇ ਵਾਲਾ? ਅੱਛਾ ਅੱਛਾ, ਸਰ ਉਹ ਤਾਂ 2500 ਤੋਂ ਵਾਪਸ ਹਟਿਆ, ਤੇ ਬਤਾਊ ਕਿੱਥੇ ਗਏ? ਹਰ ਚੀਜ਼ ਨੂੰ ਇੱਕ ਵਾਰੀ ਅਰੂਜ ਆ। ਹੁਣ ਤਸੱਲੀ ਨਾ ਬਣਵਾ ਲੈ, ਫਿਰ ਨਾ ਕਹੀਂ ਕਿ ਯਾਰ ਮੇਰੇ ਤੋਂ ਜਿਹੜਾ ਵੀਡੀਓ ਨਹੀਂ ਬਣਾਈ। ਦੇਖੋ ਜੀ, ਇਹ ਸਾਈਡ ਤੇ ਸਾਰੇ ਘੀਆ ਵਾਲੇ ਬੈਠੇ ਨੇ, ਕਿਉਂਕਿ ਘੀਆ ਜਿਹੜਾ ਨਾ ਅੱਜ ਕਹਿੰਦੇ ਨੇ ਰੇਟ 'ਚ 50 ਰੁਪਈਆ ਵਧਿਆ ਘੀਏ ਦਾ, ਠੀਕ ਹੈ ਨਾ, 50 ਰੁਪਈਆ ਵਧਿਆ। ਇਹ ਹਲਵਾ ਕੱਦੂ ਹੈ ਭਾਜੀ, ਅੱਜ 500 550 ਰੁਪਈਆ ਗੋਭੀ ਰੇਟ। ਅੱਛਾ ਜਿਹੜਾ ਰੇਟ ਹੈ ਨਾ, ਉਹ ਇਹ ਰੇਟ ਹੈ। ਇੱਕ ਚੀਜ਼ ਹੈ, ਮੈਦਾ ਬੜਾ ਸਾਫ, ਇਹ ਗੱਲ ਪੱਕੀ ਹੈ। ਬੜਾ ਜ਼ਬਰਦਸਤ ਚੀਜ਼ ਹੈ ਯਾਰ, ਜ਼ਿਆਦਾ ਲੋਕੀ ਇਹ ਸਮਝਦੇ ਨਹੀਂ ਨਾ ਕਿ ਗੁਆਰਾ ਕੀ ਚੀਜ਼ ਹੈ। ਅਸਲ ਅੱਜ ਕੱਲ੍ਹ ਬਾਰਿਸ਼ਾਂ ਹਨ, ਅਤੇ ਬਾਰਿਸ਼ਾਂ ਦੀ ਵਜ੍ਹਾ ਤੋਂ ਜਿਹੜਾ ਨਾ ਗਾਹ ਘਾਟ ਆਉਂਦਾ, ਤਾਂ ਫਿਰ ਲੋਕ ਕਹਿੰਦੇ ਨੇ ਕਿ ਯਾਰ ਤਾਂ ਪਤਾ ਨਹੀਂ ਗਾਹ ਘਾਟ ਕਿਉਂ ਆ ਰਿਹਾ। ਲਾਲਾ ਕੀ ਰੇਟ ਗੋਭੀ? ਭਿੰਡੀ ਕੀ ਰੇਟ ਹੈ? ਭਿੰਡੀ 500। ਅੱਜ ਕੀ ਰੇਟ ਵੱਧ ਗਿਆ? ਲਾਲਾ ਕੀ ਰੇਟ ਹੈ ਯਾਰ? ਕੱਲ ਪਰਸੋਂ ਦਾ ਗਾਹਕ ਕਿੱਥੇ ਚਲਾ ਗਿਆ? ਗਾਹਕ ਬੜਾ ਘੱਟ, 500 ਚੰਗਾ ਨਹੀਂ? ਆਵਾਮ ਨਾਲ ਪਿਆਰ ਕਰ ਰਹੇ ਨੇ, ਅੱਛੀ ਨਹੀਂ ਗੱਲ ਐਂ ਜੀ? ਪਿਆਰ ਬੜਾ ਆਪਣੇ ਨਾਲ ਵੀ ਹੋ ਰਿਹਾ, ਤੁਹਾਡੇ ਨਾਲ ਵੀ ਹੋ ਰਿਹਾ, ਉਹਨਾਂ ਨਾਲ ਵੀ ਕਰ ਦੋ। ਹਾਂ ਕੀ ਆ ਦੋਸਤ, ਮੈਂ ਕਹਿੰਦਾ ਕੀ ਆ, ਕੀ ਆ ਤੇ ਕਾਲੇ ਬੈਂਗਣ ਨੇ, ਹਾਂ ਉਹ ਵੀ 200 ਰੁਪਏ ਤੜੀ ਹੋ ਗਿਆ। ਦੇਖੋ ਨਾ, ਕੋਈ ਗਾਹਕ ਨਹੀਂ ਹੈ, ਗਾਹਕ ਦੂਸਰਾ ਤੀਸਰਾ ਚੌਥਾ ਦਿਨ ਹੋ ਗਿਆ, ਗਾਹਕ ਬੜਾ ਘੱਟ ਹੈ। ਜਦੋਂ ਸਬਜ਼ੀਆਂ ਸਸਤੀਆਂ ਹੋਈਆਂ ਨਾ, ਤੇ ਗਾਹਕ ਘੱਟ ਹੋ ਗਿਆ। ਸਬਜ਼ੀਆਂ ਮਹਿੰਗੀਆਂ ਸੀ ਤੇ ਗਾਹਕ ਬੜਾ ਸੀ, ਉਦੋਂ ਗਾਹਕ ਲੱਭਦਾ ਸੀ ਕਿ ਯਾਰ ਹੁਣ ਸਬਜ਼ੀ ਕਿੱਥੇ, ਜੇ ਹੁਣ ਸਬਜ਼ੀਆਂ ਆਈਆਂ ਤੇ ਗਾਹਕ ਕੋਲ ਨਹੀਂ।